हर पाथ निहिन जे रूप रंग अर रेख पेख को कह न सकत के चल मूरत अनपव प्रकाश मितो जिक हिजै कोट इंद्र इंद्रान साहे साहान गिन जै त्रिपवन मिहीप सुर नर असुर नेत नेत बन तिरन कहत त्वय सर्व नाम कथ कवन कर्म नाम वर्णत सुमत अस कृपाल खंडो खड़ग तुबक तवरी अरती सर्प सरोही सहथी जह हमारे पी तीर्थ ही सहथी तुही तवर तरवार नाम तिहारो जो जपै सिंध पव पार काल तुही काली तुही तुही तेगी अरती तुही निशानी जीत की आज तुही जग भी खड़ग केत में शरण तिहारी आप हाथ दैलि हो उवारी सर्व ठौर मोह हो सहाई दुष्ट दोख ते लिहु बचाई नमस्कार श्री खड्ग को करो सुहित चित लाए पूर्ण करो ग्रंथ हे तुम मुहे करो सहाय मुकुचरे शास्त्र खट पिंग गिरन चढ़ जाए अंध लखै बदरो सुने जौ काल कृपा कराय कहां बुद्ध प्रव तुच्छ हमारी वर्ण सके महिमा जो तिहारी हम न सकत कर सिफत तुम्हारी आप ले हो तुम कथा सुधारी हम न सकत कर सिफत तुम्हारी आप ले हो तुम कथा सुधारी वाहे गुरु साहिब जीओ सवैया भज गयो मगवा जिनके डर ब्रह्म ते आद सब पै पीते तेई वै दैत पराए गए रन हार निहार पए बल रीते जंबुक ग्रिज निराश पए
बन बास गए जुग जाम न बीते संत सहाय सदा जग माए सो सुंब निसुंब बड़े अर जीते सवैया भज गयो मगवा जिनके डर वाहिगुरु जी का खालसा वाहिगुरु जी की फतेह। परम सत्कार योग गुरु खालसा सार संत जी गुरु कलगीधर पातशाह जी रे महान वीर रसी जो पवित्र बाणी है उहदी विचार अपन लड़ीवार विच कर करा रहे हां अते विचारां करके महान लाहे भी हासिल कर रहे हां। जिस तरह गुरु गोविंद सिंह साहब महाराज जी ने काशी राम पंडित विद्वान दे बेनती करन तो जिस तरह महाराज जी ने आप जी ने वीरसी खालसा पंथ रचिया है वही इन्होंने हमारा वीरसी बाणी भी चाहिए इसनु पढ़ के वीर रस धारण दुष्टां दंतां दा जालमां दा नाश करन जंग विच विजय जित हासिल करन इसे तरह ही होरना नूं पढ़ के जिहड़ा कैर डरपणा निकल के ते निरभैता आ जाए वो भी सूरवीर बहादुर बन जान निरभय हो जान इस तरह वो बिरबान दी बेनती नूं मंदियां। बाकी सिंघां ने भी अर्ज कीती सी कि आप ही मारा बाणी रचो वो पहला तो आप जी ने जो अकाल पुरख वाहिगुरु के सन्मुख जाप सिरलेख बाणी उच्चारण की है नमस्कार आत्मंगल रूप वो सरवण कराई फिर क्या मारा अकाल पुरख वाहिगुरु की होर उस्तक जो विशेष रूप में ही हो गए खोल के हो गए उसकी उस्तक फिर आप जी ने वो अकाल पुरख की रशियान में यदा सिरलेख भावें पुरता नहीं है अखीर से अकाल अस्त्र संपूर्ण लिखा है उसकी संपूर्ण अकाल शब्द पहला आया उसकी संपूर्ण मगरों आया वो भाई मनी सिंह जी ने दस ग्रंथी जड़ी है उदे विच सिरलेख लिखिया है अकाल उस्तत रुहाब जी ने उच्चारण करके सुनाई ते लिखवाई उदों बाद फिर जिहड़े तरह तरह दे कोई प्रसंग ने मजबून ने वो विचित्र नाटक सिरलेख बाणी उच्चारण करके सुनाए उन्हां तों बाद जिवें मारकंडे रिकी ने वो मारकंडे प्राण दे विच ये दुर्गा देवी दी उस्तति दा जिवें उन्हें दुष्टां दैंतां नूं मारिया 700 श्लोक लिखिया है फिर उहदा भाषा विच उलथा कर दिता क्योंकि जिहड़े संस्कृत दे श्लोक है वो पढ़ने भी औखे है पहले तो संस्कृति सीखनी औखी है 52 अखरब फिर उस बाद जिहड़े कोई वो श्लोक है वो भी संस्कृत विच है वो जिवें असियां
सुखमनी बाणी सौख्या पढ़ी जाने प्रभु का सिमन गर्भ न बसाए प्रभु का सिमन दुख जम न सहे नियो पढ़ी जाती हे शिव मेहनत करूंगा फिर किसी अक्षर ये लग मात्रा पूरी लग के शुद्ध उच्चारण होगा हिरोजरे संस्कृत दे लफ्ज ने उन्होंने मैंने भी हो जाने झटपट नहीं पता चल रहा है इस करके महाराज ने वो गुरसिखा दे वास्ते सिंघा दे वास्ते फेरे मारकंडे प्राण का वो सरसर सोला जिन्हें सत्सैया कहते हैं वह अलच्छा करार सुना कर दिता यो बाणी आप कई रोज इतों विचार रूप प्रारंभ की सी कल दीवान अखीरी सारिया दंतों का राजा संभ सी वो फिर बाकी बचद्या कुंतिया दंतों नाल लैके मैदाने जंग विच आया सी जिवें देवी ने उहदे भी अगरवाले कढ़ते जिवें कोई पहलवान वो चक के ना अपने हथां से भड़का के किसी नूं मारदा हुंदा है उहदियां पसलियां पसलियां जिहियां खिड़ जांदियां इस तरह कहिंदे वो चंडी ने हथां से चुक के भड़का के मारिया है जो जिहड़ा चंडी दे हथां से चुकिया होया दैं ते उह प्रतीत हुंदा उहदी उपमा मारन दित्ती जिवें गोकुल वासियां दी ते गुमा दी रक्षा करन वास्ते किसी भगवान ने अपने हस दी चीजी ते गोवर्धन पहाड़ नूं चुक लिया सी इस तरह वो चुकिया होया जिहड़ा दैत है ना गोवर्धन पहाड़ पर गल लग रहा है इसे तरह ही जदों टुटे टुटे होके डिग पिया है बाकी जिहड़ी फौज सी फिर वह भी मार मुका दिती है भगौड़े हो गए बाकी जिन्ने सी क्योंकि जो मालिक ही नहीं रहा राजा ही नहीं रहा है कमांड नहीं रहा फिर जंग कौन की ने अगे होके करना कि कमांड हेठ किसी ने जंग करना है सब भज गए ने वो भजे जाते दिनता की उपमार मार ने इस तरह दिती जिवें मनुख के अंदर कोई लोभ आ जाए ते बड़े बड़े जिहड़े चंगे गुण वो मनुख दे विचों भज निकलदे आ सब भज जांदे उहदे कोलों कोई चंगा गुण नहीं रहिंदा ना सत रहे ना संतोख ना खिमा ना शांति ना विचार ना धीरज सहनशीलता सब उतों खंभला जांदे उड जांदे भज जांदे इस तरह वो संभ राजे दे मरण नाल सारे दैत भगौड़े हो गए जंग मदाना छड के भज गए इहदे नाल ही इह प्रसंग पूरा हो गया सी ते दीवान दा समा वी कल पूरा हो गया सी आपां समाप्ति कर दित्ती सी जदों इह विजय हासिल हो गई फिर जिन्ने देवते है उन्हां ने इंद्र देवते अपने राजे समेत मिल के फिर वो चंडी की औसती की दुर्गे की औसती की दुर्गा का पूजन किया मारकंडे प्राण दे विच कुछ श्लोक है दुर्गा दे पूजन दे औसती दे जिवें दुए जी जकाए के आरती की उन्होंने पूजन किया गुरु कलगीधर जी ने वे अठवें त्याग विच ਇਹਦਾ ਬਾਕੀ ਜਿਹੜਾ ਹੈ ਉਸੇ ਵਿੱਚ ਹੀ ਉਲੱਥਾ ਕਰ ਦਿੱਤਾ ਹੈ ਉਹ ਜਿਵੇਂ ਵੀ ਆ ਰਿਹਾ ਹੈ ਉਹ ਸਾਰੇ ਪ੍ਰਸੰਗ ਖੋਲ ਖੋਲ ਕੇ ਆ ਰਿਹਾ ਹੈ ਆਪਾਂ ਮਨ ਲਾ ਕੇ ਸੁਣੀਏ ਜੀ ਭਾਜ ਗਯੋ ਮਗਵਾ ਜਿਨਕੇ ਡਰ ਮਹਾਰਾਜ ਕਹਿੰਦੇ ਹੈ ਵੀ ਜਿਸ ਸੰਭ ਤੇ ਨਸੰਭ ਜਿਹੜੇ ਬੜੇ ਦੈਨ ਸੀ ਉਹਨਾਂ ਨੂੰ ਦੇਖ ਕੇ ਸਵਰਗ ਲੋਕ ਵਿੱਚ ਆ ਗਿਆ ਕਹਿੰਦੇ ਡਰਦਾ ਹੋਇਆ ਇੰਦਰ ਵੀ ਭੱਜ ਗਿਆ ਸੀ
ਇੰਦਰ ਲੋਕ ਛੱਡ ਗਿਆ ਸੀ, ਸਵਰਗ ਲੋਕ ਛੱਡ ਗਿਆ ਸੀ। ਬ੍ਰਹਮ ਤੇ ਆਦ ਸਭ ਭੈ ਪੀਤੇ, ਬ੍ਰਹਮਾ ਕੁਬੇਰ ਗਣੇਸ਼ ਜਿੰਨੇ ਬੜੇ ਬੜੇ ਦੇਵਤੇ ਹੈ, ਜਿਸੇ ਤਾਂ ਦੇ ਭੈ ਕਰਕੇ ਸਾਰੇ ਪੀਤੇ ਕੀ ਡਰ ਗਏ ਸੀ ਜਾਂ ਜੜ ਹੋ ਗਏ ਸੀ, ਕੁਝ ਕਰਨ ਜੋਗੇ ਨਹੀਂ ਰਹੇ ਸੀ। ਤੇਹੀ ਵਧੈਤ ਪਰਾਏ ਗਏ ਦੇ ਅੱਜ ਉਹ ਦੁਰਗਾ ਦੇ ਆਉਣ ਕਰਕੇ ਮੈਦਾਨੇ ਜੰਗ ਵਿਚ ਉਹ ਜਿਹੜੇ ਦੈਨ ਸੀ ਕਹਿੰਦੇ ਜਿਹੜੇ ਕੋਈ ਬਚੇ ਕੁਛੇ ਸੀ ਨਾ ਉਹ ਸਾਰੇ ਭੱਜ ਗਏ, ਭਗੋੜੇ ਹੋ ਗਏ। ਰਨ ਹਾਰ ਨਿਹਾਰ ਭਏ ਬਲ ਰੀਤੇ, ਜੰਗ ਵਿਚ ਆਪਣੀ ਹਾਰ ਹੋਈ ਵੇਖ ਕੇ ਸਭ ਬਲ ਤੋਂ ਖਾਲੀ ਹੋ ਗਏ, ਯਾਨੀ ਕਮਜ਼ੋਰ ਬਣ ਗਏ, ਡਰਪੋਕ ਹੋ ਗਏ ਹਨ। ਜੰਬੁਕ ਗ੍ਰਿਜ ਨਿਰਾਸ਼ ਭਏ, ਹੁਣ ਜਦੋਂ ਜੰਗ ਖਤਮ ਹੋ ਗਿਆ ਹੈ ਤੇ ਫੇਰ ਜਿਹੜੇ ਉਹ ਮਾਸ ਖਾਣ ਵਾਲੇ ਲਹੂ ਪੀਣ ਵਾਲੇ ਪਸ਼ੂ ਹੈ ਪੰਛੀ ਹੈ, ਕਹਿੰਦੇ ਸਾਰੇ ਹੀ ਜੰਗ ਖਤਮ ਹੋਇਆ ਤੇ ਗਿੱਦੜ ਵੀ ਨਿਰਾਸ਼ ਹੋ ਗਏ ਵਿਚਾਰੇ, ਜਿਹੜੀਆਂ ਗਿਰਜਾਂ ਗੁਰਜਾਂ ਜਿਹੀਆਂ ਮਾਸ ਖਾਣੀਆਂ ਲਹੂ ਪੀਣੀਆਂ ਉਹ ਵੀ ਨਿਰਾਸੀਆਂ ਜੀ ਉਦਾਸ ਜੀਆਂ ਹੋ ਗਈਆਂ ਹਨ। ਬਨ ਬਾਸ ਗਏ ਜੁਗ ਜਾਮ ਨਾ ਬੀਤੇ, ਸਾਰੇ ਜੰਗਲਾਂ ਵਿਚ ਹੀ ਚਲੇ ਗਏ, ਜੰਗਲਾਂ ਵਿਚੋਂ ਆਏ ਸੀ ਇਹ, ਕਹਿੰਦੇ ਜੁਗ ਜਾਮ ਨਾ ਬੀਤੇ, ਇਹ ਜੰਗ ਨੂੰ ਕਹਿੰਦੇ ਦੋ ਪੈਰ ਨਹੀਂ ਬੀਤੇ ਸੀ, ਦੋ ਪੈਰਾਂ ਵਿਚ ਹੀ ਇਹ ਜਿਹੜਾ ਸੰਭ ਹੈ ਨਾ ਇਹ ਰਾਜੇ ਦਾ ਭਾਅ ਵੱਟਦਾ ਸੀ। ਬਾਕੀ ਜਿਹੜੇ ਕੋਈ ਪਹਿਲਾਂ ਆਏ ਸੀ ਨਾ ਉਹਨਾਂ ਦੇ ਵੱਖਰਾ ਸਮਾਂ, ਇਹ ਜਿਹੜਾ ਇਹਦੇ ਨਾਲ ਜੰਗ ਹੋਇਆ ਕਹਿੰਦੇ ਦੋ ਪੈਰ ਨੀ, ਦੋ ਪਹਿਲਾਂ ਤਾਈ ਇਹਦਾ ਭੋਗ ਪਾਤਾ ਸੀ। ਜਾਂ ਦੈਂਤਾਂ ਨੂੰ ਇਉਂ ਪ੍ਰਤੀਤੀ ਹੋਈ ਹੈ ਸਮੇਂ ਦੀ ਵੀ ਦੋ ਪੈਰ ਵੀ ਨੀ ਨਿਕੇ, ਇੰਨੇ ਮਾਰਦੇ ਨੇ, ਐਸੇ ਵੀ ਹੈ ਦੋ ਪੈਰ ਨੀ ਬੀਤੇ ਹਨ, ਪਹਿਲਾਂ ਹੀ ਸਾਰਿਆਂ ਦੈਂਤਾਂ ਦੀ ਸਮਾਪਤੀ ਹੋ ਗਈ ਹੈ। ਸੰਤ ਸਹਾਇ ਸਦਾ ਜਗ ਮਾਏ, ਜੋ ਸ਼ਾਂਤ ਚਿਤ ਵਾਲਿਆਂ ਦੀ ਸਹਾਇਤਾ ਕਰਨ ਵਾਲੀ ਹੈ ਤੇ ਸੰਸਾਰ ਦੀ ਇਸ ਨੂੰ ਮਾਤਾ ਕਿਹਾ ਜਾਂਦਾ ਹੈ। ਸੋ ਸੁੰਭ ਨਸੁੰਭ ਵੱਡੇ ਅਰ ਜੀਤੇ, ਉਸ ਨੇ ਜਿਹੜੇ ਸੁੰਭ ਰਾਜਾ ਉਹਦੇ ਛੋਟੇ ਭਰਾ ਨਸੁੰਭ ਦੇਵਤਿਆਂ ਦੇ ਬੜੇ ਤਕੜੇ ਬੈਰੀ ਸੀ, ਉਹ ਅੱਜ ਸਾਰੇ ਜਿੱਤ ਲਏ, ਸਾਰੇ ਮਾਰ ਮੁਕਾਏ ਹਨ। ਦੇਵ ਸਭੈ ਮਿਲ ਕੇ ਇੱਕ ਠੌਰ, ਹਾਂ ਇਸ ਤਰ੍ਹਾਂ ਜਦੋਂ ਇਹ ਸਾਰੇ ਬੈਰੀ ਜਿੱਤ ਲਏ ਮਾਰ ਮੁਕਾਏ, ਕਹਿੰਦੇ ਉਸ ਵੇਲੇ ਜਿੰਨੇ 33 ਕਰੋੜ ਦੇਵਤੇ ਹੈ ਸਾਰੇ ਜਗ੍ਹਾ ਇੱਕ ਜਗ੍ਹਾ ਮਿਲ ਕੇ ਇੱਕ ਜਗ੍ਹਾ ਇਕੱਠਿਆਂ ਹੋ ਕੇ, ਸੋ ਅੱਛਤ ਕੁੰਕਮ ਚੰਦਨ ਲੀਨੋ, ਆਪਣੇ ਹੱਥਾਂ ਵਿਚ ਚੌਲ ਲੈ ਲਏ, ਆਪਣੇ ਹੱਥਾਂ ਵਿਚ ਕੁੰਕਮ ਕੇਸਰ ਲੈ ਲਿਆ ਹੈ, ਇਸੇ ਤਰ੍ਹਾਂ ਚੰਦਨ ਲੈ ਲਿਆ ਹੈ। ਤੱਛਣ ਲੱਛਣ ਦੈ ਕੇ ਪ੍ਰਦਰਸ਼ਨ, ਤੱਛਣ ਕੀ ਤਦਸ਼ਨ ਉਸੇ ਸਮੇਂ ਲੱਛਣ ਪ੍ਰਦਖਣ, ਲੱਖਾਂ ਵਾਰੀ ਕਹਿੰਦੇ ਪ੍ਰਦਖਣਾ ਕੀਤੀਆਂ, ਲੱਖਾਂ ਵਾਰੀ ਪਰਿਕਰਮਾ ਕੀਤੀਆਂ ਹਨ ਇਹ ਦੁਰਗਾ ਦੀ। ਟੀਕਾ ਸੁਚੰਡ ਕੇ ਭਾਲ ਮਦੀਨੋ, 33 ਕਰੋੜ ਦੇਵਤਿਆਂ ਨੇ ਇੰਦਰ ਰਾਜੇ ਨਾਲ ਮਿਲ ਕੇ ਜਿਸਨੇ ਦੈਂਤਾਂ ਨੂੰ ਮਾਰ ਕੇ ਜੰਗ ਸਮਾਪਤ ਕੀਤਾ ਹੈ, ਵਿਜੇ ਹਾਸਲ ਕੀਤੀ ਹੈ, ਉਹ ਚੰਡੀ ਦੇ ਮੱਥੇ ਵਿਚ ਆ ਕੇ ਟਿੱਕਾ ਲਾ ਦਿੱਤਾ ਹੈ, ਚੰਦਨ ਕੇਸਰ ਦਾ ਉੱਪਰ ਚੌਲ ਲਾ ਦਿੱਤੇ ਹਨ। ਤਾ ਛਬ ਕੋ ਉਪਜਿਓ ਤਹ ਭਾਵ, ਉਹ ਸੁੰਦਰਤਾ ਜਿਹੜਾ ਭਾਵ ਹੈ ਉਸੇ ਇਸ ਤਰ੍ਹਾਂ ਦਾ ਖਿਆਲ ਪੈਦਾ ਹੋਇਆ ਹੈ। ਇਹ ਕਵ ਨੇ ਮਨ ਮੈਂ ਲਖ ਲੀਨੋ, ਇਹ ਕਵੀ ਨੇ ਮਨ ਵਿਚ ਜਾਣ ਲਿਆ ਹੈ ਭਾਵ ਖਿਆਲ। ਮਾਨੋ ਚੰਦ ਕੇ ਮੰਡਲ ਮੈਂ, ਮਾਨੋ ਕਹਿੰਦੇ ਜਿਹੜਾ ਚੰਦਰਮਾ ਦਾ ਮੰਡਲ, ਚੰਦਰਮਾ ਦਾ ਅਸਥਾਨ ਉਹਦੇ ਵਿਚ, ਸ਼ੁਭ ਮੰਗਲ ਆਨ ਪ੍ਰਵੇਸ਼ ਕੀਨੋ, ਜਿਹੜਾ ਚੰਗਾ ਸ਼ੁਭ ਗ੍ਰਹਿ ਮੰਗਲ ਹੈ ਉਹਨੇ ਆਪ ਪ੍ਰਵੇਸ਼ ਕੀਤਾ ਹੈ, ਕਿਉਂਕਿ
ये जोश मत है कि जे कोई माड़ा ग्रह उहदे नाल जिहड़ा कोई चंगा ग्रह उस कुंडली विच आ जाए ते उहदा चंगा ग्रह भी माड़ा फल करदा है। एक शुभ ग्रह एक अशुभ ग्रह है, जिवें शनिचर है, राहु है, केतु है, इन्हां नूं अशुभ किहा, माड़े ग्रह किहा। जिस जनु कुंडली भी चले जाते उत्ते बस पटथू पा देंगे, उत्ते मनुख नूं व्याकुल कर देंगे। ये मुसलमाना दे मत विच भी उन्हां दे विच वहम है, जे कोई उन्होंने कहते तेन साढ़ तुथी आ गई, वह भी डर जाते शनिचर तो। ये पंडित ने जाके कही दिता सी जहांगीर नूं, सानूं तां साढ़ तुथी आ रही है, ये तो साढ़े सात साल तक नहीं मगरों लैंदा शनिचर, बड़ा माड़ा है, तो मार ही दिंदा है जी। देख लो जहांगीर भी चक्रवर्ती राजा हुंदा, शनिचर तो डर गया, साढ़ तुथी तो डर गया। कहता भी फिर भी दस कहते हाँ एक तरीका हैगा है, उहदे नाल बरनी कीती जाए फिर बल घट सकदा है। दस फिर चंदू ने सिखाया होया सी, कहते भी ना हो हर गोबिंद साहब उसका ते सोढ़ियां दी बंस विचों होवे ग्वालियर दे किले विच जाके तेरे नाम की चारा दिन माला फेरे बरनी करे। मेरे यो कितों लवे पंडता ऐसा ना। ते चंदू कोल बैठा जी, कहते भी ये जेडे पंडित जी है किते ऐसे तो नहीं सियाने है भी एवं ही तुहानू ना दसता, जेड़ा हैगा है ना वह नेड़े गया तुहाडे। कहते वो कौन है? कहते छेवें पातशाह हर गोबिंद साहब, उन्होंने ना हैगा सोडियां दी बंस है। देवता भी गुरु पीर है उन्होंने, मैं कहा कहने भी अपने लाभ लई सुख लई हर एक मनुख बेनतियां कर लेना, उन्होंने कह रहे हो कर लेंगे। चलिया गया सी महाराज को, गया भी महाराज हाँ जरूर करो, वे सार सती आ गई शनिचर दी, माड़ा ग्रह आ गया जी, थोड़े हथा की है गल, तुसी वर नहीं कर दियो। महाराज ने फिर कही दिता सी, कहते भी जिदे ते सार सती आई है ते आई हुई तो टलनी नहीं है, तेरे ते कोई नहीं आई है, जे तेन बहम पै गया सानू कोई नहीं लगता, अस जा बहने उथे रब रब कर ले, इत भी कर दी है, पर है भी सार सती होर दे आई हुई है, ईश्वर होर ते चढ़िया होया है बड़ा ग्रह। इस तरह जानी कुछ अशुभ है, माड़े ग्रह है, वो जिस वेले किसी रास्ती विच आ जान ते उन्होंने नाल ही होर जिहड़े शुभ ग्रह चंगे ग्रह आ जान, वो फिर माड़ा फल कर दे। इस तरह ग्रहां दियां हो गए रस्ते भी है, चाल चाल भी है, एक उन्हों कहिंदे है शुभ मार्गी, ते नाल ही उन्होंने कहा बकरी भी हुण टेढ़ा चलूगा है। बकर को टेढ़ा को उन्हें माड़ा फल करूगा। वो इस तरह है जो उस ग्रंथ के कुछ पुस्तक है उन्होंने विच बड़ा खोल खोल के लिखा हुआ, लगन सारनी जिवें हैगा, जन्म कुंडली हैगा है, और कई जो उसके ग्रंथ है जो उत्थों किसी ने भी सब मंगल ग्रह कदों हुंदा है, माड़ा ग्रह कदों माड़ा फल करदा है, उहदे विच सारा कुछ लिखिया होया भी इन्ना इन्ना ग्रहां दे नाल मिल के ही माड़ा करदा है। जिवें माड़िया बंदिया नाल चंगा बंदा मिल जाए, पांच सात चोर होने विच इक भला मानस मिले तो नाल लई भी नहीं जांदे, वह भी विचे जा के चोरी कर लैंदा है। इस तरह है जेडे माड़े ग्रह, इन्हां दे विच कोई इक अद्धा चंगा भी मिल जाए उही जिहा भला मानस ओह बन जांदा। इस करके इत्थे महाराज कहिंदे भी मानो, कहिंदे जेड़ा ये चंद्रमा दा मंडल, चंद्रमा दा स्थान है ना, उत्थे कहिंदे शुभ जेड़ा ग्रह मंगल है उन्हें आ कहिंदे प्रवेश कीता है,
ਯਾਨੀ ਜਿਹੜਾ ਚੰਡੀ ਦਾ ਮੱਥਾ ਹੈ ਉਹ ਤਾਂ ਚੰਦਰਮਾ ਦਾ ਸਥਾਨ ਹੈ, ਰਹਿਣ ਵਾਲਾ ਸਥਾਨ ਹੈ, ਤੇ ਉਹ ਚੰਦਨ ਤੇ ਕੇਸਰ ਦਾ ਜਿਹੜਾ ਮੱਥੇ ਤੇ ਟਿੱਕਾ ਲਾਇਆ ਨਾ ਮਨ, ਉਹ ਕਹਿੰਦੇ ਉਹ ਆ ਗਿਆ ਸੌ ਗ੍ਰਹਿ ਮੰਗਲ, ਮੰਗਲ ਦਾ ਰੰਗ ਲਾਲ ਮੰਨਿਆ। ਜੇ ਕਿਸੇ ਨੇ ਬਰਨੀ ਬੁਰਨੀ ਕਰਨੀ ਹੋਵੇ ਕਿਸੇ ਦੀ, ਉਦੋਂ ਵੀ ਕਹਿੰਦੇ ਲਾਲ ਰੰਗ ਦੇ ਕੱਪੜੇ ਕਰੋ, ਲਾਲ ਰੰਗ ਦਾ ਹੀ ਦਾਨ ਕਰੋ। ਹੋਰ ਉਹ ਵਿਚਾਰ ਥੋੜਾ ਜਿਹਾ ਮਤ ਨੇ ਵੇਖਿਆ ਵੁਖਿਆ ਕਰਕੇ ਚਲੋ ਇੱਥੇ ਖੁਲਾਸਾ ਕਰਤਾ ਹੈ। ਇੱਥੇ ਮਹਾਰਾਜ ਨੇ ਕਿਹਾ ਜਿਵੇਂ ਕੋਈ ਉਹ ਚੰਦਰਮਾ ਦੇ ਅਸਥਾਨ ਤੇ ਸਭ ਗ੍ਰਹਿ ਜਿਹੜਾ ਮੰਗਲ ਗ੍ਰਹਿ ਉਸਨੇ ਆ ਕੇ ਪ੍ਰਵੇਸ਼ ਕਰ ਲਿਆ, ਮੱਥੇ ਤੇ ਤਿਲਕ ਲਾਇਆ ਲਾਲੋ ਲਾਲ ਸਜਦਾ ਹੈ। ਕਵਿਤ ਮਿਲ ਕੇ ਸੁਦੇਵਨ ਵਡਾਈ ਕਰੀ ਕਾਲ ਕਾ ਕੀ। ਮਹਾਰਾਜ ਕਹਿੰਦੇ ਵੀ ਉਸ ਵੇੜੇ ਜਿੰਨੇ 33 ਕਰੋੜ ਦੇਵਤੇ ਉਹਨਾਂ ਨੇ ਮਿਲ ਜੁਲ ਕੇ ਇਹ ਜਿਹੜੀ ਕਾਲੀ ਹੈ ਦੁਰਗਾ ਇਹਦੀ ਵਡਿਆਈ ਕੀਤੀ ਹੈ। ਇਹੋ ਜਗ ਮਾਤ ਤੈ ਤੋ ਕੱਟਿਓ ਵੱਡੋ ਪਾਪ ਹੈ। ਇਹ ਤਾਂ ਇਹ ਸੰਸਾਰ ਦੀ ਮਾਤਾ ਰੂ ਚੰਡੀ ਦੁਰਗਾ ਤੈਨੇ ਜਿਹੜਾ ਦੈਂਤਾਂ ਨੂੰ ਮਾਰ ਦੇਣਾ, ਸੁੰਭ ਦੈਂਤ ਨੂੰ ਮਾਰ ਦਿੱਤਾ, ਇਹ ਤਾਂ ਮਾਨੋ ਬਹੁਤ ਵੱਡਾ ਪਾਪ ਹੀ ਕੱਟ ਦਿੱਤਾ ਤੈਨੇ, ਵੱਡਾ ਪਾਪ ਹੀ ਪਾਪ ਰੂਪ ਹੀ ਦੈਂਤ ਮਾਰ ਦਿੱਤਾ ਹੈ। ਦਤਨ ਕੁਮਾਰ ਰਾਜ ਦੀਨੋ ਤੈ ਸੁਰੇਸ਼ ਹੂੰ ਕੋ। ਦੇਖੋ ਇਹ ਸੰਸਾਰ ਦੀ ਮਾਤਾ ਤੈਨੇ ਕਹਿੰਦੇ ਦੈਂਤਾਂ ਨੂੰ ਮਾਰ ਕੇ ਸਾਰੇ ਇੰਦਰ ਰਾਜੇ ਨੂੰ ਫਿਰ ਰਾਜ ਭਾਗ ਬਖਸ਼ ਦਿੱਤਾ ਹੈ। ਵੱਡੋ ਜਸ ਲੀਨੋ ਜਗ ਤੇਰੋ ਹੀ ਪ੍ਰਤਾਪ ਹੈ। ਦੁਰਗਾ ਇਸ ਕਰਕੇ ਤੇਰਾ ਬੁੜਾ ਤੈਨੇ ਜਸ ਲੈ ਲਿਆ, ਤੇਰਾ ਹੀ ਕਹਿੰਦੇ ਸਾਰੇ ਪਾਸੇ ਦੇਵਤਿਆਂ ਵਿੱਚ ਤੇਜ ਪ੍ਰਤਾਪ ਹੈ। ਦੇਤ ਹੈ ਅਸੀਸ ਦੇ ਜ ਰਾਜ ਰੇਖ ਬਾਰ ਬਾਰ। ਇਸ ਕਰਕੇ ਹੇ ਦੁਰਗਾ ਤੈਨੂੰ ਤਾਂ ਕਹਿੰਦੇ ਜਿਹੜੇ ਦਿਜ ਰਾਜ ਹੈ ਹੋਰ ਬ੍ਰਹਮ ਰਿਖੀ ਉਹ ਵੀ ਇਸੇ ਤਰ੍ਹਾਂ ਰੇਖ ਰਾਜ ਰਾਜ ਰਿਖੀ ਹਨ ਤੇ ਬ੍ਰਹਮ ਰਿਖੀ ਹਨ, ਉਹ ਸਾਰੇ ਬਾਰ ਬਾਰ ਤੈਨੂੰ ਆਸ਼ੀਰਵਾਦਾਂ ਦਿੰਦੇ ਹੈ, ਸਾਰੇ ਤੈਨੂੰ ਤੇਰਾ ਤੇਰੀ ਉਸਤੀ ਦੇ ਸੋਲੇ ਗਾਉਂਦੇ ਹਨ। ਤਹਾ ਹੀ ਪੜਿਓ ਹੈ ਬ੍ਰਹਮ ਕੋਚ ਹੂ ਕੋ ਜਾਪ ਹੈ। ਉੱਥੇ ਕਹਿੰਦੇ ਦੇਵਤਿਆਂ ਨੇ ਮਿਲ ਕੇ ਜਿਹੜਾ ਬ੍ਰਹਮ ਕੋਚ ਹੈ ਉਹਦਾ ਜਾਪ ਪੜਿਆ ਹੈ। ਜਿਹੜੇ ਕੋਈ ਰੱਖਿਆ ਕਰਨ ਵਾਲੇ ਸਲੋਕ ਹੋਣ ਉਹਨਾਂ ਨੂੰ ਬ੍ਰਹਮ ਕਵਚ ਕਿਹਾ ਜਾਂਦਾ, ਕਵਚ ਨੂੰ ਸੰਜੋਦਾ ਹੁੰਦਾ ਹੈ, ਜਿਹਨਾਂ ਸ਼ਬਦਾਂ ਨੂੰ ਪੜ੍ਹ ਕੇ ਪਰਮੇਸ਼ਰ ਬ੍ਰਹਮ ਵੱਲੋਂ ਕੋਈ ਰੱਖਿਆ ਹੋਵੇ ਸਹਿਤਾ ਹੋਵੇ। ਜਿਵੇਂ ਆ ਸੋਹਲੇ ਤੋਂ ਪਹਿਲਾਂ ਉਹ ਬ੍ਰਹਮ ਕਵਚ ਹੈ, ਹੋਠ ਮਹੱਲਾ ਪੰਜਵਾਂ ਗੁਰ ਕਾ ਸ਼ਬਦ ਰਖਵਾਰੇ, ਚੌਕੀ ਚੌਗਿਰਦ ਹਮਾਰੇ, ਰਾਮ ਨਾਮ ਮਨ ਲਾਗਾ ਜਾਂ ਤਾਤੀ ਬਾਹ ਨਾ ਲੱਗੀ ਪਾਰ ਬ੍ਰਹਮ ਸੁਣਾਈ, ਚੌਗਿਰਦ ਹਮਾਰਾ ਰਾਮ ਕਾਰ ਦੁੱਖ ਲੱਗਾ ਨਾ ਭਾਈ। ਇਹ ਜਿਹੜੇ ਰੱਖਿਆ ਦੇ ਸ਼ਬਦ ਹੈ ਸਾਰੇ ਬ੍ਰਹਮ ਕਵਚ ਹੀ ਹੈ, ਜਿੰਨੇ ਵੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੈ। ਕੋਈ ਮਾਰਕੰਡੇ ਵਿੱਚ ਵੀ ਕੋਈ ਸ਼ਲੋਕ ਹੈ ਜੋ ਰੱਖਿਆ ਵਾਲੇ ਹਨ, ਜਿਵੇਂ ਬੇਨਤੀ ਜਿਹੜੀ ਹੈ ਚੌਪਈ ਇਹ ਰੱਖਿਆ ਕਰਦੀ, ਇਹਨੂੰ ਵੀ ਅਸੀਂ ਬ੍ਰਹਮ ਕਵਚ ਕਹਿ ਸਕਦੇ ਹਾਂ। ਕਹਿੰਦੇ ਇਸ ਕਰਕੇ ਬ੍ਰਹਮ ਵੱਲੋਂ ਸੰਜੋਗ ਨੂੰ ਰੱਖਿਆ ਹੋਵੇ ਉਹ ਬ੍ਰਹਮ ਕੋਚ ਦਾ ਵੀ ਜਾਪ ਸਭ ਨੇ ਰਲ ਕੇ ਪੜਿਆ ਹੈ। ਇਸ ਜਗ ਪੂਰ ਰਹੇ ਚੰਡ ਕਾ ਕੋ ਤੀਨ ਲੋਕ। ਇਸ ਤਰ੍ਹਾਂ ਦਾ ਜਿਹੜਾ ਜਸ ਹੈ ਤਿੰਨਾਂ ਲੋਕਾਂ ਵਿੱਚ ਇਹ ਚੰਡੀ ਦਾ ਪੂਰ ਰਿਹਾ ਭਰ ਰਿਹਾ ਹੈ। ਜੈਸੇ ਧਾਰ ਸਾਗਰ ਮੈਂ ਗੰਗਾ ਜੀ ਕੋ ਆਪ ਹੈ। ਇਸ ਤਰ੍ਹਾਂ ਕਹਿੰਦੇ ਸਮੁੰਦਰ ਦੀਆਂ ਧਾਰਾਂ ਦੇ ਵਿੱਚ ਗੰਗਾ ਦਾ ਪਾਣੀ ਚਲਾ ਜਾਏ ਜਾਂ ਮਿਲੇ, ਇਸ ਤਰ੍ਹਾਂ ਕਹਿੰਦੇ ਤਿੰਨਾਂ ਲੋਕਾਂ ਵਿੱਚ ਹੀ ਸਮੁੰਦਰ ਦੀਆਂ ਧਾਰਾਂ ਵਾਂਗੂ ਗੰਗਾ ਦੇ ਪਾਣੀ ਵਾਂਗੂ ਇਹ ਜਸ ਫੈਲ ਰਿਹਾ ਮਿਲ ਗਿਆ ਹੈ। ਸਵਈਆ ਦੇਹ ਅਸੀਸ ਸਭੈ ਸੁਰ ਨਾਰ। ਜਿੰਨੀਆਂ ਦੇਵਤਿਆਂ ਦੀਆਂ ਇਸਤਰੀਆਂ ਹਨ ਉਹ ਵੀ ਆਸ਼ੀਰਵਾਦਾਂ ਦਿੰਦੀਆਂ ਹਨ। ਸੁਧਾਰ ਕੇ ਆਰਤੀ ਦੀਪ ਜਗਾਇਓ। ਫਿਰ ਸੁਧਾਰ ਕੇ ਕੀ ਬਣਾ ਸੁਆਰ ਕੇ ਆਰਤੀ ਕਰਨ ਵਾਸਤੇ
ਇਹ ਦੇਵਤਿਆਂ ਇਸਤਰੀਆਂ ਨੇ ਦੀਵੇ ਜਗਾ ਲਏ ਹਨ। ਫੁੱਲ ਸੁਗੰਧ ਸੋ ਅਛਤ ਦੱਛਣ, ਇਸ ਤਰ੍ਹਾਂ ਫੁੱਲ ਲੈ ਲਏ ਆ ਸੁਗੰਧੀਆਂ ਵਾਲੇ, ਜਾਂ ਫੁੱਲ ਲੈ ਲਏ ਆ ਸੁਗੰਧੀ ਲੈ ਲਈ ਆ, ਜਿਵੇਂ ਅਤਰ ਪਾਲਕ ਹੁੰਦਾ ਸੈਂਟ ਵਗੈਰਾ, ਫੁੱਲ ਲੈ ਲਏ ਸੁਗੰਧੀ ਵਾਲੀ ਸੁਗੰਧੀ ਵਾਲਾ ਅਤਰ ਪਾਲਕ ਲੈ ਲਿਆ, ਤੇ ਅਛਰ ਜਿਹੜੇ ਕੋਈ ਅੱਛੇ ਦਿਨ ਚੌਲਾਂ ਦਾ ਹੈ, ਫੁੱਲ ਵਸਾਉਂਦੇ ਹੈ ਸੁਗੰਧੀਆਂ ਉੱਪਰ ਦੀ ਛਿੜਕਦੇ ਹੈ, ਤੇ ਅੱਛਦ ਦੱਛਣ ਜਿਹੜੇ ਕੋਈ ਚੌਲ ਲੈ ਕੇ ਉੱਪਰੋਂ ਦੱਛਣ ਕੀਏ ਬਾਰਨੇ ਕਰਦੇ, ਉੱਥੋਂ ਦੀ ਬਰਸਾਉਂਦੇ ਹਨ। ਜੱਛਣ ਗੀ ਅਜੀਤ ਕੋ ਗੀਤ ਸੁਗਾਇਓ, ਜਿਹੜੇ ਕੁਬੇਰ ਦੇ ਸਿੱਖ ਸੇਵਕ ਉਹ ਜੱਚ ਕਹੇ ਜਾਂਦੇ ਹੈ, ਉਹ ਜੱਛਾਂ ਨੇ ਵੀ ਕਹਿੰਦੇ ਫਿਰ ਜਿੱਤਦੇ ਜਿਹੜੇ ਗੀਤ ਗਾਏ ਜਿੱਤਦੇ ਸੋਲੇ ਗਾਏ ਹਨ। ਧੂਪ ਜਗਾਏ ਕਸੰਖ ਬਜਾਏ ਕੈ, ਧੂਫਾਂ ਜਗਾਈਆਂ ਧੂਫਾਂ ਚਖਾਈਆਂ, ਸੰਖਾਂ ਨੂੰ ਬਜਾਉਣਾ ਕੀਤਾ ਹੈ। ਸੀਸ ਨਿਵਾਏ ਕਬੈਨ ਸੁਣਾਇਓ, ਇਸ ਤਰ੍ਹਾਂ ਜਿਹੜੀ ਚੰਡੀ ਉਸਨੂੰ ਦੇਵਤਿਆਂ ਨੇ ਸਿਰ ਨਵਾ ਕੇ ਫਿਰ ਬੇਨਤੀਆਂ ਸੁਣਾਈਆਂ, ਜਿਉਂਦੀਆਂ ਕੀਤੀਆਂ। ਹੇ ਜਗ ਮਾਏ ਸਦਾ ਸੁਖਦਾਏ, ਸਾਰੇ ਸੰਸਾਰ ਦੀ ਮਾਤਾ ਰੂਹ ਸਦਾ ਸੁਖ ਦੇਣ ਵਾਲੀ, ਤੈ ਸੁੰਭ ਕੁਕਾਏ ਵੱਡੋ ਜਸ ਪਾਇਓ, ਜਿਹੜਾ ਦਿੰਦਾ ਤਾਂ ਸਭ ਤੋਂ ਵੱਡਾ ਰਾਜਾ ਸੁੰਭ ਨੂੰ, ਉਹਨੂੰ ਮਾਰ ਕੇ ਬੜਾ ਜਸ ਪ੍ਰਾਪਤ ਕੀਤਾ ਹੈ। ਸਕ੍ਰਹਿ ਸਾਜ ਸਮਾਜ ਦੈ ਚੰਡ, ਇਸ ਤਰ੍ਹਾਂ ਜਿਹੜੀ ਚੰਡੀ ਅੱਜ ਇੰਦਰ ਰਾਜੇ ਨੂੰ ਰਾਜ ਭਾਗ ਦਾ ਸਾਜੋ ਸਮਾਨ ਦੇ ਕੇ, ਸੁਮੋਦ ਮਹਾ ਮਨ ਮਾਹੇ ਰਹੀ ਹੈ, ਅੱਜ ਆਪਣੇ ਮਨ ਦੇ ਵਿਚ ਬਹੁਤ ਖੁਸ਼ ਪ੍ਰਸੰਨ ਰਹੀ ਹੋ ਰਹੀ ਹੈ। ਸੂਰ ਸਸੀ ਨਭ ਥਾਪ ਕੈ ਤੇਜ ਦੈ, ਸੂਰਜ ਤੇ ਚੰਦਰਮਾ ਸੀ ਉਹਨਾਂ ਨੂੰ ਕਹਿੰਦੇ ਫੇਰ ਤੇਜ ਪ੍ਰਤਾਪ ਦੇ ਕੇ, ਫਿਰ ਉਹਨਾਂ ਨੂੰ ਕਹਿੰਦੇ ਆਕਾਸ਼ ਵਿਚ ਸਥਿਤ ਕਰ ਦਿੱਤਾ ਹੈ। ਆਪ ਤਹਾ ਤੇ ਸੋ ਲੋਪ ਭਈ ਹੈ, ਆਪ ਕਹਿੰਦੇ ਉਹ ਦੇਵ ਲੋਕ ਵਿਚੋਂ ਜਿਹੜੀ ਇਹ ਦੁਰਗਾ ਹੈ ਅਲੋਪ ਹੋ ਗਈ, ਗੁਪਤ ਹੋ ਗਈ ਹੈ। ਵਿਚ ਆਕਾਸ਼ ਪ੍ਰਕਾਸ਼ ਵੱਡਿਓ, ਜਿਹੜਾ ਚੰਦਰਮਾ ਸੂਰਜ ਨੂੰ ਆਕਾਸ਼ ਵੀ ਤੇਜ ਦੇ ਕੇ ਥਾਪ ਦਿੱਤਾ, ਸਥਿਤ ਕਰ ਦਿੱਤਾ ਹੈ। ਉਸ ਵੇਲੇ ਕਹਿੰਦੇ ਆਕਾਸ਼ ਦੇ ਵਿਚ ਬੜਾ ਭਾਰੀ ਪ੍ਰਕਾਸ਼ ਵਧਿਆ ਹੈ, ਤਹਿ ਕੀ ਉਪਮਾ ਮਨ ਤੇ ਨਾ ਗਈ ਹੈ, ਜਿਹੜਾ ਆਕਾਸ਼ ਵਿਚ ਪ੍ਰਕਾਸ਼ ਵਜਿਆ ਉਹਦੀ ਜਿਹੜੀ ਉਪਮਾ ਸਾਡੇ ਮਨ ਤੋਂ ਕਹਿੰਦੇ ਕਿਤੇ ਇਧਰ ਉਧਰ ਨਹੀਂ ਗਈ, ਉਹ ਉਪਮਾ ਆ ਹੀ ਰਹੀ ਹੈ। ਧੂਰ ਕਪੂਰ ਮਲੀਨ ਹੁਤੋ, ਮਨੋ ਰੱਬ ਜਿਹੜਾ ਸੂਰਜ ਹੈ ਜਦੋਂ ਜੰਗ ਜੁਦ ਹੋਇਆ ਸੀ ਨਾ, ਘੋੜਿਆਂ ਦੇ ਪੌੜਾਂ ਨਾਲ ਧੂੜ ਉੱਠੀ, ਰਸਾਂ ਦੇ ਨਾਲ ਹਾਥੀਆਂ ਦੇ ਖੁਰਾਂ ਨਾਲ, ਕਹਿੰਦੇ ਸੂਰਜ ਕਹਿੰਦੇ ਧੂੜ ਦੇ ਪੂਰ ਭਰਨ ਨਾਲ ਮੈਲਾ ਹੋ ਗਿਆ ਸੀ, ਸੂਰਜ ਕਹਿੰਦੇ ਬਹੁਤ ਹੀ ਮੈਲਾ ਹੋ ਗਿਆ, ਦਿਸਦੇ ਹੀ ਨਹੀਂ ਸੀ। ਮਨ ਚੰਡਕਾ ਓਪ ਦਈ ਹੈ, ਮਨ ਅੱਜ ਕਹਿੰਦੇ ਜਿਹੜੀ ਇਹ ਚੰਡੀ ਉਪਮੇ ਉਹਨੇ ਕਹਿੰਦੇ ਉਪਮਾ ਰੂਪ ਸੋਹਣੀ ਜਿਹੜੀ ਰੋਸ਼ਨੀ ਬਖਸ਼ ਦਿੱਤੀ ਹੈ, ਮਲੀਨਤਾ ਧੂੜ ਜੀ ਲਾ ਕੇ ਦੁਬਾਰਾ ਰੋਸ਼ਨੀ ਬਖਸ਼ ਦਿੱਤੀ ਹੈ। ਅੱਜ ਕਵਿਤ ਪ੍ਰਥ ਮਦ ਕੈਟ ਮਦ ਮਥਨ ਮੈਂ ਖਾਸੁਰ, ਦੇਵਤੇ ਕਹਿ ਰਿਹਾ ਹੇ ਦੁਰਗਾ ਸਭ ਤੋਂ ਪਹਿਲਾਂ ਤੈਨੇ ਜਿਹੜਾ ਮਧੂ ਤੇ ਕੈਟ ਬੜੇ ਮਦ ਕੀ ਹੰਕਾਰੀ ਸੀ ਉਹਨਾਂ ਨੂੰ ਮਸ ਦਿੱਤਾ, ਉਹਨਾਂ ਨੂੰ ਉਸਨੂੰ ਮਰ ਦਿੱਤਾ, ਬੱਚਾ ਭਾਵੇਂ ਮਧੁਰ ਤੇ ਕੈਟ ਦੋ ਦਿਨਤਾਂ ਨੂੰ ਭਗਵਾਨ ਵਿਸ਼ਨੂੰ ਨੇ ਮਾਰਿਆ ਸੀ, ਉਹਨਾਂ ਦੇ ਸਰਦਰਸ਼ਨ ਨਾਲ ਕੱਟ ਕੇ ਸਿਰ ਲਏ ਸੀ, ਪਰ ਕਾਰਨ ਇਹ ਆ ਵੀ ਉਹ ਮਰਵਾਇਆ ਹੀ ਨਹੀਂ ਸੀ, ਕਿਉਂਕਿ ਜਦੋਂ ਦੇਖਿਆ ਵੀ ਇਹ ਨਹੀਂ ਮਰਦੇ ਨਹੀਂ ਹਟਦੇ, ਫਿਰ ਜਿਹੜੀ ਯੋਗ ਨਿੰਦਰਾ ਹੈ ਨਾ ਮਾਇਆ ਉਹਨੂੰ ਪ੍ਰੇਰਿਆ ਸੀ, ਤੂੰ ਇਹਨਾਂ ਦੇ ਅੰਦਰ ਧਾਸ, ਤੂੰ ਇਹਨਾਂ ਦੇ ਮਨ ਨੂੰ ਪ੍ਰੇਰ, ਜਿਹੜੀ ਯੋਗ ਨਿੰਦਰਾ ਮਾਇਆ ਇਹਨਾਂ ਦੇ ਅੰਦਰ ਪ੍ਰਵੇਸ਼ ਹੋ ਗਈ ਸੀ, ਉਹ ਫਿਰ ਉਸ ਵੇਲੇ ਇਹੋ ਜਿਹੇ ਖਿਆਲ ਪੈਦਾ ਹੋਣ ਕਰਕੇ ਮਾਇਆ ਦੇ ਪ੍ਰਭਾਵ ਕਰਕੇ ਵੀ ਦੇਖੋ ਇਹ ਇਕੱਲਾ ਹੈ ਅਸੀਂ ਦੋ ਜਾਣੇ ਹੈ, ਇਹ ਫਿਰ ਵੀ ਬਲ ਨਹੀਂ ਹਾਲਦਾ ਹੈ,
ਕਹਿੰਦੇ ਵੀ ਅਸੀਂ ਤੇਰੇ ਤੇ ਖੁਸ਼ ਹੈ, ਤੂੰ ਬੜੀ ਕਸਰਤ ਕਰਾਈ ਸਾਡੀ, ਹਾਰਿਆ ਨਹੀਂ ਹੈ, ਤੂੰ ਵੀ ਮੰਗ। ਇਸ ਤਰ੍ਹਾਂ ਜਿਹੜੀ ਮਾਇਆ ਉਹੀ ਇਹ ਦੇਵੀ ਹੈ, ਸਮਝ ਲਓ ਆਦਿ ਸ਼ਕਤੀ ਹੈ। ਇਸ ਕਰਕੇ ਉਹ ਕਹਿੰਦੇ ਵੀ ਪਹਿਲਾਂ ਤਾਂ ਜਿਹੜਾ ਮਧੂ ਕੈਂਟ ਮਰ ਤੇ ਕੈਂਟ ਨੂੰ ਦੈਰ ਸੀ, ਉਹਨਾਂ ਹੰਕਾਰ ਨੂੰ ਤੈਨੇ ਮਰਿਆ। ਫਿਰ ਮਦ ਕੈਂਟ ਮਦ ਮਸਣ ਮਖਾਸਰਾ ਮਾਨ ਮਰਦਨ, ਅਰਥ ਵਾਸਤੇ ਮਥਨ ਮਖਾਸਰੈ ਮਖਾਸਰੈ ਮਾਨ ਮਰਦਨ ਕਰਨ, ਉਂਝ ਚਾਲ ਵਾਸਤੇ ਜਿਹੜਾ ਵਿਸਰਾਮ ਹੈ, ਪ੍ਰਥਮ ਮਦ ਕੈਟ ਮਦ ਮਛਰ ਮਖਾਸਰੈ ਮਾਨ, ਇਹ ਚਾਲ ਨਾਲ ਵਿਸਰਾਮ ਇੱਥੇ ਹੈ। ਅਰਥ ਨਾਲ ਪ੍ਰਥਮ ਮਦ ਕੈਟ ਮਦ ਮਛਨ ਮਖਾਸਰੈ ਮਾਨ ਮਰਦਨ ਕਰਨ, ਦੋ ਵਿਸਰਾਮ ਲਾਉਣੇ ਅਰਥ ਸਪਸ਼ਟ ਕਰਨ ਵਾਲੇ। ਫਿਰ ਜਿਹੜਾ ਮਖਾਸਰ ਰਹਿ ਸੀ, ਜਿਹੜਾ ਝੂਠੇ ਵਰਗਾ ਸਿਰ ਸੀ, ਉਹਦੇ ਮਾਨ ਨੂੰ ਕਹਿੰਦੇ ਮਰਦਨ, ਮਰਦਨ ਕਰ ਦੇਣ ਵਾਲੀ। ਤੇ ਤਰਨ ਬਰ ਬੰਡਕਾ, ਤੇ ਬਰਾਂ ਨੂੰ ਬੰਡੇ ਵਿੱਚ ਜੋ ਬੜੀ ਤਰਨ ਕੀ ਪ੍ਰਤੁਲੀ ਹੈ, ਬੜੀ ਤੇਜ ਤਰਾਰੀ ਹੈ। ਧੂਮਰ ਦ੍ਰਿਗ ਧਰਨ ਧਾਰ ਧੂਰ ਧਾਨੀ ਕਰਨ ਚੰਡ, ਫਿਰ ਜਿਹੜਾ ਧੂਮਰ ਲੋਚਨ ਦੈਂਤ ਹੈ ਉਹਨੂੰ ਧਰਕੀਏ ਫੜ ਕੇ, ਇਸੇ ਤਰ੍ਹਾਂ ਧਰਕੀਏ ਧਰਤੀ ਤੇ ਫੜ ਕੇ ਪਟਕਾ ਦੇਣ ਵਾਲੀ। ਅਰਥ ਵਾਸਤੇ ਧੂਮਰ ਦ੍ਰਿਗ ਧਰਨ ਧਾਰ, ਜਿਹੜਾ ਧੂੰਬਰ ਦੈਂਤ ਉਹਨੂੰ ਧਰਕੀ ਫਕੜ ਕੇ ਧਰਤੀ ਤੇ ਪਟਕਾ ਕੇ ਸਿੱਟ ਦੇਣ ਵਾਲੀ, ਧੂਰ ਧਾਨੀ ਕਰਨ ਚੰਡ ਆਰ ਮੁੰਡ ਕੇ ਮੁੰਡ ਖੰਡ ਖੰਡ ਕਾ, ਜਿਹੜੇ ਧੂਰ ਧਾਨੀ ਕੇ ਡੰਡ ਰੌਲਾ ਪਾਉਣ ਵਾਲੇ ਸੀ ਨਾ, ਤੇ ਚੰਡ ਇੱਕ ਤਾਂ ਚੰਡ ਦੈਂਤ ਸੀ, ਦੂਜਾ ਸੀ ਮੁੰਡ ਦੈਂਤ। ਜਿਹੜੇ ਦੋੜੇ ਤੈਨ ਸੀ ਬੜਾ ਡੰਡ ਰੌਲਾ ਪਾਉਣ ਵਾਲੇ, ਉਹਨਾਂ ਦੇ ਕਹਿੰਦੇ ਮੁੰਡ ਕੀ ਹੈ, ਜਿਹੜੇ ਸਿਰ ਹੈ ਟੋਟੇ ਟੋਟੇ ਕਰਨ ਵਾਲੀ ਕਰ ਦੇਣ ਵਾਲੀ ਹੈ। ਸੋ ਐਸੀ ਜਿਹੜੀ ਕੋਈ ਇਹ ਸ਼ਕਤੀ ਹੈ, ਰਖਤ ਬੀਰਜ ਹਰਨ ਰਖਤ ਪੱਛਣ ਕਰਨ ਦਹਨ, ਮੁੰਡੇ ਜਿਹੜਾ ਵਿਸਰਾਮ ਹੈ ਨਾ ਚਾਲ ਨਾਲ, ਧੂਮਰ ਦਿਰਗ ਤਰਨ ਤਾਰ ਧੂਰ ਧਨ ਧਾਨੀ ਕਰਨ ਚੰਡ ਹਰ ਮੁੰਡ ਕੇ ਮੁੰਡ ਖੰਡ ਖੰਡ ਕਾ, ਇਹ ਕਰਨ ਤੇ ਜਾ ਕੇ ਚਾਲ ਨਾਲ ਵਿਸਰਾਮ ਲਾਉਣਾ ਹੈ। ਅਰਥ ਵਾਸਤੇ ਵੀ ਧੂਰ ਧਾਨੀ ਕਰਨ ਚੰਡ ਹਰ ਮੁੰਡ ਮੁੰਡ ਕੇ ਮੁੰਡ ਖੰਡ ਖੰਡ ਕਾ, ਜਿਹੜਾ ਮੁੰਡ ਦੈਂਤ ਅਤੇ ਚੰਡ ਹੈ ਉਹਦੇ ਮੁੰਡ ਸਿਰ ਨੂੰ ਟੁੱਟੇ ਟੁੱਟੇ ਕਰਨ ਦੇਣ ਵਾਲੀ ਹੈ। ਰਗਤ ਵੀਰ ਹਰਨ, ਜਿਹੜਾ ਰਗਤ ਵੀਰ ਦੈਂਤ ਹੈ ਉਹਦੇ ਨਾਸ ਕਰਨ ਵਾਲੀ, ਰਗਤ ਪੱਛਣ ਲਹੂ ਪੀਣ ਵਾਲੀ, ਲਹੂ ਛਕਣ ਵਾਲੀ, ਖੂਨ ਪੀਣ ਵਾਲੀ, ਤੇ ਕਰਨ ਦਰਨ ਅੱਗੇ ਕੀ ਹੈ, ਅਨਸੁੰਭ ਰਨ ਰਾਰ ਰਿਸ ਮੰਡਕਾ, ਇਹ ਪਾਠ ਇਸ ਤਰ੍ਹਾਂ ਹੀ ਹੈ। ਰਖਤ ਬੀਰਜ ਹਰਨ ਰਖਤ ਪੱਛਣ ਕਰਨ ਦਹਨ, ਅਨਸੁੰਭ ਰਨ ਰਾਰ ਰਿਸ, ਅਨਸੁੰਭ ਅਨਸੁੰਭ ਰਨ ਰਾਰ ਰਿਸ ਮੰਡਕਾ, ਅਵਿਸ਼ੇਸ਼ ਕਰਕੇ ਜਿਹੜਾ ਸੰਭ ਦਾ ਛੋਟਾ ਭਰਾ ਹੈ ਉਹਦੇ ਨਾਲ ਕਹਿੰਦੇ ਰਿਸ ਕੇ ਗੁੱਸੇ ਵਿੱਚ ਆ ਕੇ ਜੰਗ ਨੂੰ ਮੰਡਣ ਵਾਲੀ, ਜੰਗ ਵੀ ਕਰਨ ਵਾਲੀ ਹੈ। ਰਗਤ ਬੀਰ ਜਹਰਨ ਰਗਤ ਪੱਛਣ ਕਰਨ ਦਰਨ ਅਨਸੰਭ ਰਨ ਰਾਰ ਰਿਸ ਮੰਡਕਾ, ਚਾਲ ਨਾਲ ਵਿਸਰਾਮ ਇਸ ਤਰ੍ਹਾਂ ਹੈ। ਸੁੰਭ ਬਲ ਧਾਰ ਸੰਘਾਰ ਕਰ ਵਾਰ ਕਰ, ਫਿਰ ਜਿਹੜਾ ਸੰਭ ਰਾਜਾ ਹੈ ਉਸਨੂੰ ਬਲ ਧਾਰ ਕੇ
अपने हाथों में तलवार लेके सिंगार देने वाली मार देने वाली है। सकल खाल असर दल जैत जय चंडका और जरा मूर्ख जैतां दा दल है उन्हू कहते दल देने वाली है वैसी जड़ी जय चंडका है ਉਹਦੀ ਜੈ ਹੋਵੇ ਉਹਦੀ ਫਤਿਹ ਹੋਵੇ ਸਵੈਯਾ ਦੇਹ ਸ਼ਿਵਾ ਬਰ ਮੋਹ ਹੈ ਹੇ ਸ਼ਿਵਾ ਕਲਿਆਣ ਸਰੂਪ ਵਾਹਿਗੁਰੂ ਪਰਮੇਸ਼ਰ ਮੈਨੂੰ ਵੀ ਤੂੰ ਇਸ ਤਰ੍ਹਾਂ ਦਾ ਬਰ ਦੇ ਸ਼ੁਭ ਕਰ ਮਨ ਤੇ ਕਬ ਹੂੰ ਨਾ ਟਰੋ ਜਿਵੇਂ ਦੇਵੀ ਨੇ ਕਹਿੰਦੇ ਆ ਦਿੰਤਾਂ ਨੂੰ ਮਾਰ ਕੇ ਦੇਵਤਿਆਂ ਨੂੰ ਰਾਜ ਭਾਗ ਦਿਖਾਇਆ ਬ੍ਰਹਮ ਰਿਖੀਆਂ ਰਾਜ ਰਿਖੀਆਂ ਨੂੰ ਸੁਖੀ ਕਰ ਦਿੱਤਾ ਇਹ ਸ਼ੁਭ ਕਰਮ ਹੀ ਹੈ ਕਿਸੇ ਦਾ ਰਾਜ ਭਾਗ ਖੋਇਆ ਗਿਆ ਹੋਵੇ ਉਹਨੂੰ ਉਹ ਜਿਨ੍ਹਾਂ ਨੇ ਖੋਇਆ ਉਹਨਾਂ ਨੂੰ ਮਾਰ ਮੁਕਾ ਕੇ ਤੇ ਫੇਰ ਉਹ ਜਿਨ੍ਹਾਂ ਦਾ ਖੋਇਆ ਉਹਨਾਂ ਨੂੰ ਰਾਜ ਭਾਗ ਦਵਾ ਦੇਣਾ ਇਹ ਸ਼ੁਭ ਕਰਮ ਹੀ ਹੈ ਤੇ ਗੁਰੂ ਨਾਨਕ ਸਾਹਿਬ ਇਸ ਰੂਪ ਦੇ ਵਿੱਚ ਉਹ ਦੂਜੇ ਪਾਤਸ਼ਾਹ ਕੋਲ ਹਮਾਊ ਰਾਜਾ ਆਇਆ ਸੀ ਤੇ ਉਹ ਪਹਿਲਾਂ ਤਾਂ ਹੋਰ ਹੀ ਕੁਛ ਕਰਨ ਲੱਗਿਆ ਸੀ ਪਰ ਕਲੀ ਮਹਾਰਾਜ ਨੇ ਕੋਈ ਐਸਾ ਕਰਤਾ ਸੀ ਉਹ ਬੱਚਿਆਂ ਨਾਲ ਹੀ ਲੀਲਾ ਕਰੀ ਜਾਂਦੇ ਸੀ ਇਹ ਹਮਾਊ ਫਿਰ ਖੜਾ ਖੜੋਤਾ ਕੋਈ ਹੋਰ ਹੀ ਸੋਚ ਰਿਹਾ ਕਹਿੰਦਾ ਦੇਖੋ ਇਹ ਦਿੱਲੀ ਦਾ ਰਾਜ ਖੁਸ ਗਿਆ ਤੇ ਇਹ ਮੇਰੇ ਕੋਲ ਵੇਖ ਲਓ ਗੁਰੂ ਨਾਨਕ ਦੀ ਗੱਦੀ ਦੇ ਮਾਲਕ ਝਾਕਦੇ ਹੀ ਨਹੀਂ ਇਹ ਮਾੜਾ ਮੋਟਾ ਜੀ ਆਇਆ ਨੀ ਆਖਿਆ ਮਾਲ ਕੱਢਾ ਕੱਢਾ ਕਿਰਪਾਨ ਜਾਂ ਹੁਣ ਇਹਨਾਂ ਦਾ ਸਿਰ ਆ ਗਿਆ ਫਿਰ ਪਤਾ ਲੱਗੇ ਇਹਨਾਂ ਨੂੰ ਗੁਰੂ ਅੰਗਦ ਸਾਹਿਬ ਮਹਾਰਾਜ ਨੇ ਝੱਟ ਸੀਸਦਾਨ ਨੂੰ ਚੁੱਕਿਆ ਕਹਿਣ ਲੱਗੇ ਜਿੱਥੇ ਤਲਵਾਰ ਖਿੱਚਣੀ ਸੀ ਉੱਥੇ ਤਾਂ ਭਜਿਆ ਭਗੋੜਾ ਹੋਇਆ ਇੱਥੇ ਆ ਕੇ ਗੁਰੂ ਨਾਨਕ ਦੇ ਘਰੇ ਤੇ ਤਲਵਾਰਾਂ ਖਿੱਚਦੇ ਸ਼ਰਮ ਨਹੀਂ ਆਉਂਦੀ ਨੀਵੀਂ ਪਾ ਗਿਆ ਕਹਿੰਦੇ ਉੱਥੇ ਤਾਂ ਕਿਰਪਾ ਰਿਹਾ ਡਰਪੋਕ ਬਣ ਗਿਆ ਕਹਿੰਦਾ ਮਹਾਰਾਜ ਭੁੱਲ ਗਲਤੀ ਹੋ ਗਈ ਤੁਹਾਡੇ ਵੱਡਿਆਂ ਦਾ ਰਾਜ ਭਾਗ ਸਾਡਿਆਂ ਨੂੰ ਵੱਡਿਆਂ ਨੂੰ ਦਿੱਤਾ ਹੋਇਆ ਮਹਾਰਾਜ ਖੁਸ਼ ਰਿਹਾ ਮਹਾਰਾਜ ਕਹਿੰਦੇ ਸਾਡੇ ਵੱਡਿਆਂ ਨੇ ਕਿਹਾ ਸੀ ਜਦੋਂ ਜਿੰਨਾ ਚਿਰ ਨਿਆਂ ਕਰੋਗੇ ਓਨਾ ਚਿਰ ਜਦੋਂ ਕੁਨਿਆਂ ਕਰਨ ਲੱਗੋ ਉਦੋਂ ਕੋਈ ਪਾਣਾ ਵਰਤ ਜੋ ਹੁਣ ਕੁਛ ਕਰਨ ਲੱਗੇ ਹੈ ਵਿਵਚਾਰ ਕਰਨ ਲੱਗੇ ਹੈ ਸਾਰਾ ਜਿਹੜਾ ਰਾਜ ਹੁੰਦਾ ਵੀ ਇਹ ਅਸੂਲ ਕਾਇਮ ਕਰਨੇ ਤੂੰ ਆਪ ਹੀ ਵਿਸੋਲਾ ਹੋ ਗਿਆ ਸ਼ਰਾਬਾਂ ਕਬਾਬਾਂ ਪੀ ਕੇ ਦੇ ਬਦਮਾਸ਼ੀਆਂ ਕਰਨ ਲੱਗ ਪਿਆ ਇਹ ਸਾਰਾ ਕੁਝ ਛੱਡ ਦੇ ਇਹ ਗੁਰੂ ਨਾਨਕ ਦੇ ਘਰਿਓ ਤੇਰੀ ਰੱਖਿਆ ਹੋ ਸਕਦੀ ਤੈਨੂੰ ਰਾਜ ਭਾਗ ਮਿਲ ਸਕਦਾ ਫਿਰ ਇਹਨੇ ਕੰਨ ਫੜ ਲਏ ਮਹਾਰਾਜ ਕਹਿੰਦੇ ਵੀ ਤੂੰ ਬਾਹਰਲੇ ਦੇਸ਼ ਵਿੱਚ ਜਾ ਕੇ ਥੋੜੇ ਬਹੁਤੇ ਸੂਰਵੀਰ ਇਕੱਠੇ ਕਰਕੇ ਇੱਥੇ ਜੰਗ ਜੁੜ ਸ਼ੁਰੂ ਕਰ ਦੇ ਤੇ ਗੁਰੂ ਨਾਨਕ ਸਾਹਿਬ ਕਲਾ ਵਰਤਾਉਣਗੇ ਤੇ ਤੂੰ ਫਿਰ ਰਾਜ ਭਾਗ ਤੇ ਬਿਠਾ ਦੇਣਗੇ ਵੇਦਾਂ ਮਹਾਰਾਜ ਹੁਣ ਵਚਨ ਕਰਕੇ ਹੋਇਆ ਨਹੀਂ ਉਹ ਥੋੜੇ ਜਿਹੇ ਸੀ ਉਧਰ ਹੁਣ ਦਿੱਲੀ ਤੇ ਬੈਠਾ ਕਿੱਥੇ ਨਿਕਲਦਾ ਸੀ ਉਹ ਦੇਖ ਲਓ ਵੀ ਇਹ ਦੇਵਤਿਆਂ ਨੇ ਉਹ ਜਦੋਂ ਇਹਦੇ ਅੱਗੇ ਬੇਨਤੀ ਕੀਤੀ ਤੇ ਪਰਮੇਸ਼ਰ ਦੀ ਜਿਹੜੀ ਸ਼ਕਤੀ ਹੈ ਉਹਨੇ ਉਹ ਕਲਾ ਵਰਤਾ ਤੀ ਮਾਰ ਕੇ ਸਾਰੇ ਖਤਮ ਕਰਤੇ ਭਜਾ ਤੇ ਇਸ ਕਰਕੇ ਇੱਥੇ ਕਹਿ ਰਹੇ ਹਨ ਵੀ ਹੇ ਪਰਮੇਸ਼ਰ ਕਲਿਆਣ ਸੂ ਮੈਨੂੰ ਵੀ ਤੂੰ ਵਰ ਦੇ ਮੈਂ ਵੀ ਇਹ ਦੇਵੀ ਵਾਂਗੂ ਚੰਗੇ ਕਰਮਾਂ ਤੋਂ ਕੰਮਾਂ ਤੋਂ ਨਾ ਟਲਾਂ ਨਾ ਕਿਤੇ ਦਰਹੋ ਦਰਹੋਵਾ ਨਾ ਡਰੋ ਆਰ ਸੋ ਜਬ ਜਾਏ ਲਰੋ ਕਲਿਆਣ ਸਰੂਪ ਪਰਮੇਸ਼ਰ ਮੈਂ ਕਹਿੰਦੇ ਜਦੋਂ ਬੈਰੀ ਨਾਲ ਜਾ ਕੇ ਲੜਾਂ ਨਾ ਫਿਰ ਮੈਂ ਡਰਾਂ ਨਾ ਡਰਪੋਕ ਨਾ ਕਿਤੇ ਹੋ ਜਾਵਾਂ ਨਿਸ਼ਚੈ ਕਰ ਆਪਣੀ ਜੀਤ ਕਰੋ ਹਾਂ ਬਸ ਨਿਸ਼ਚੇ ਕਰਕੇ ਆਪਣੀ ਜਿੱਤੀ ਪ੍ਰਾਪਤ ਕਰਾਂ ਆਪਣੇ ਪਤੀ ਕਰਾਂ ਕਿਸੇ ਦੇ ਹੋਰ ਹੱਥ ਵਿੱਚ ਨਾ ਜਿੱਤ ਜਾਵੇ ਹੋਰ ਨਾ ਕੋਈ ਜਾਵੇ ਇਹ ਯਕੀਨ ਨਾਲ ਆਪਣੀ ਮੈਂ ਜਿੱਤ ਪ੍ਰਾਪਤ ਕਰਾਂ ਆਪਣੇ ਪਤੀ ਦੀ ਵਿਕਲ ਬਜਾਵਾਂ ਅਰ ਸਿੱਖ ਹੋ ਆਪਣੇ ਹੀ ਮਨ ਕੋ ਬਾਕੀ ਮਹਾਰਾ ਮੈਂ ਆਪਣੇ ਮਨ ਨੂੰ ਕਹਿੰਦੇ ਸਿੱਖਿਆ ਦੇਣ ਵਾਸਤੇ ਇਹ ਲਾਲਚ ਹੋ ਗੁਣ ਤੋਂ ਉਚਰੋ ਇਹ ਲਾਲਚ ਹੈ ਸੀ ਤਾਂ ਹੀ ਆਪ ਜੀ ਦੇ ਜਿਹੜੇ ਗੁਣ ਹਨ ਸਿਰ ਸਲਾਗਾ ਨੂੰ ਮੈਂ ਉਚਾਰਨ ਕਰ ਰਿਹਾ ਹਾਂ ਅਰ ਸਿੱਖ ਹੀ ਆਪਣੇ ਮਨ ਕੋ ਦੂਜਾ ਇਸ ਤਰ੍ਹਾਂ ਵੀ ਪਹਿਲਾਂ ਤਾਂ ਵੀ ਆਪਣੇ ਮਨ ਨੂੰ ਸਿੱਖਿਆ ਦੇਣ ਵਾਸਤੇ
दूजा अरसिकी अपने मन को अपने गुरसिखा दे मन नू सिख्या देन वास्ते ये भी सूरवीर बहादुर बन एक तीवी सी और बहादुर बन के देवता नू मार के ते देवतियां नू राज दवा गई ये सिख्या नू सिखा दे मन नू सिख्या देन वास्ते जब मन दा अर्थ श्रोमणी हुंदा श्रोमणी कौन है परमेश्वर जिहड़ा श्रोमणी परमेश्वर उहदी सिख्या देण वास्ते अपने गुरसिखा ताई इह लालच हौ गुण तौ उचरो मैनूं कोई लालच है ताई आप जी दे जिहड़े गुण है मैं उचर रहा जसो ले गा रहा जब आव की औद निदान बने बाकी हे परमेश्वर मैं ए भी आप जी दे दर कर तो मंग करना है जब आप की और जो उम्र दा समा अता बन जावे अत ही रन मैं तब जूझ मरो होश करे बहुता जंग युद्ध करके ही लड़के मैं मरा अब जंग करदा करदा मैं शहीदी प्राप्त करा क्योंकि सूरवीर दा जरा कोई मंजे ते पै के मरना ना गोडे जे रगड़ना माड़े कर्म कहंदे है ਗੁਰਵੀਰ ਦਾ ਤਾਂ ਕਹਿੰਦੇ ਸਭ ਮਰਨਾ ਚੰਗਾ ਹੁੰਦਾ ਜੰਗ ਜਦ ਵਿੱਚ ਲਲਕਾਰੇ ਮਾਰਦੇ ਹੀ ਮਰੇ ਬਾਬਾ ਦੀਪ ਸਿੰਘ ਭਾਈ ਬਨੌਰ ਸਿੰਘ ਵਰਗੇ ਭਾਈ ਗੁਰਬਖਸ਼ ਸਿੰਘ ਵਰਗੇ ਜਿਨ੍ਹਾਂ ਦੇ ਅਕਾਲ ਤਖ਼ਤ ਦੇ ਮਗਲੇ ਪਾਸੇ ਉਹ ਜਗ੍ਹਾ ਬਣੀ ਹੈ ਮੈਦਾਨੇ ਜੰਗ ਵਿੱਚ ਮਰੇ ਹੈ ਤੇ ਵੇਖ ਲਓ ਉੱਥੇ ਉਹਨਾਂ ਦੇ ਮੱਥੇ ਟਿਕ ਰਹੇ ਹੈ ਇਸ ਕਰਕੇ ਮਹਾਰਾਜ ਕਹਿੰਦੇ ਵੀ ਪਰਮੇਸ਼ੁਰ ਜਦੋਂ ਇਹ ਉਮਰ ਦਾ ਅੰਤ ਦਾ ਸਮਾਂ ਕਿਤੇ ਆ ਬਣੇ ਫਿਰ ਮੈਂ ਜੰਗ ਕਰਦਾ ਕਰਦਾ ਹੀ ਮਰਾਂ ਉਹ ਆ ਗਿਆ ਸੀ ਗੁਲਖਾਂ ਪਠਾਨ ਮਹਾਰਾਜ ਨੇ ਉਹਨੂੰ ਕਿਰਪਾਨ ਮਾਰ ਕੇ ਉੱਥੇ ਸਿਰਤਾ ਸੀ ਲਾਤਾ ਸੀ ਕਹਿੰਦੇ ਜੰਗ ਕਰਦੇ ਅਸੀਂ ਸ਼ਹੀਦੀ ਪ੍ਰਾਪਤ ਕਰੀਏ ਸਾਨੂੰ ਮਹਾਰਾਜ ਲਾਲਚ ਹੈ ਇਹ ਮੰਗ ਹੈ ਸਾਡੀ ਚੰਡ ਚਰਿੱਤਰ ਕਵਿਤਨ ਮੈਂ ਬਾਕੀ ਇਹ ਜਿਹੜਾ ਚੰਡੀ ਦਾ ਜੀਵਨ ਚਰਿੱਤਰ ਹੈ ਉਹ ਕਵਿਤਨ ਕਹਿ ਕੀ ਇਹ ਕਵਿਤਾ ਵਿੱਚ ਵਰਨਿਓ ਸਭ ਹੀ ਰਸ ਰੁਦਰ ਮਈ ਹੈ ਜਿੰਨੇ ਕਹਿੰਦੇ ਇਹਦੇ ਛੰਦ ਹੈ ਉਹ ਰੁਦਰ ਰਸ ਰੂਪ ਦੇ ਵਿੱਚ ਹੀ ਕਥਨ ਕੀਤੇ ਹਨ ਏਕ ਤੇ ਏਕ ਰਸਾਲ ਭਇਓ ਇਹ ਜਿਹੜਾ ਇੱਕ ਇੱਕ ਛੰਦ ਹੈ ਕਹਿੰਦੇ ਇੱਕ ਨਾਲ ਦੂਸਰਾ ਕਹਿੰਦੇ ਬਹੁਤ ਸੋਹਣਾ ਸੁੰਦਰੀ ਬਣਿਆ ਹੈ ਨਖ ਤੇ ਸਿੱਖ ਲੋ ਉਪਮਾ ਸੋ ਨਈ ਹੈ ਨਾਂ ਤੋਂ ਲੈ ਕੇ ਸਿਰ ਤੋਂ ਚੋਟੀ ਤੱਕ ਨਵੀਂ ਤੋਂ ਨਵੀਂ ਉਪਮਾ ਛੰਦਾਂ ਵਿੱਚ ਅਸੀਂ ਰੱਖਣਾ ਕੀਤੀ ਹੈ ਕੌਤਕ ਹੇਤ ਕਰੀ ਕਵ ਨੇ ਹਾਂ ਮੈਂ ਕਵੀ ਨੇ ਕਹਿੰਦੇ ਕੌਤਕ ਹੇਤ ਆਪਣੇ ਦਿਲ ਦੇ ਪ੍ਰਚਾਵੇ ਵਾਸਤੇ ਆਪਣੇ ਦਿਲ ਨੂੰ ਖੁਸ਼ ਕਰਨ ਵਾਸਤੇ ਇਹ ਸਾਰੀ ਕੀਤੀ ਕਤਰੀ ਹੈ ਕੌਤਕ ਹੇਤ ਕਰੀ ਕਵ ਨੇ ਇਹ ਕਵੀ ਨੇ ਦਿਲ ਦੇ ਪ੍ਰਚਾਵੇ ਵਾਸਤੇ ਦਿਲ ਨੂੰ ਖੁਸ਼ ਜਾਂ ਮਨ ਪ੍ਰਚਾਵੇ ਵਾਸਤੇ ਮਨ ਨੂੰ ਖੁਸ਼ ਕਰਨ ਵਾਸਤੇ ਕਰੀ ਹੈ ਸਾਰੀ ਸਤ ਸਿਆ ਕੀ ਕਥਾ ਇਹ ਪੂਰੀ ਭਈ ਹੈ ਜਿਹੜੀ ਸਤ ਸਿਆ ਦੀ ਕਥਾ ਹੈ ਸਤਸੋ ਸਲੋਕਾਂ ਦੀ ਲੱਛੇ ਦੀ ਕਥਾ ਹੈ ਇੱਥੇ ਪੂਰੀ ਹੋ ਗਈ ਸਮਾਪਤ ਹੋ ਗਈ ਹੈ ਚਾਹੇ ਨਿਮਿਤ ਪੜੈ ਸੁਨ ਹੈ ਨਰ ਇਸ ਜਿਸ ਨਿਮਿਤ ਨੂੰ ਲੈ ਕੇ ਜਿਸ ਕਾਰਨ ਨੂੰ ਲੈ ਕੇ ਇਸ ਚੰਡੀ ਚਰਿੱਤਰ ਨੂੰ ਕੋਈ ਪੁਰਸ਼ ਪੜੇ ਜਾਂ ਸੁਣ ਨਾ ਕਰੇ ਸੋ ਨਿਸ਼ਚੈ ਕਰ ਤਾਹੇ ਦਈ ਹੈ ਜਿਹੜੀ ਚੰਡੀ ਚਰਿੱਤਰ ਹੈ ਨਿਸ਼ਚੇ ਕਰਕੇ ਉਹੀ ਉਹਨੂੰ ਦੇ ਦੇਵੇ ਇਹ ਮਹਾਰਾਜ ਅਸੀਂ ਮੰਗ ਕਰਦੇ ਹਾਂ ਵੀ ਜੇ ਕੋਈ ਵੀਰ ਰਸ ਮੰਗਦਾ ਦੁਸ਼ਟਾਂ ਜਾਲਮਾਂ ਦਾ ਨਾਸ਼ ਕਰਨ ਲਈ ਮੰਗਦਾ ਚੰਡੀ ਚਰਿੱਤਰ ਭਰ ਕੇ ਉਹੀ ਫਲ ਦੇਵੇ ਇਸ ਨਿਤ ਨੂੰ ਲੈ ਕੇ ਕੋਈ ਪੜੇ ਉਹੀ ਨੇਚੇ ਕਰਕੇ ਦੇ ਦੇਵੇ ਬਾਰ ਦੋਹਰਾ ਗ੍ਰੰਥ ਸਤ ਸਾਇਆ ਕੋ ਕਰਿਓ ਗ੍ਰੰਥ ਸਤ ਸਾਇਆ ਕੋ ਕਰਿਓ ਇਸ ਤਰ੍ਹਾਂ ਜਿਹੜਾ ਸਤਸਈਆ ਦਾ ਗ੍ਰੰਥ ਹੈ ਜਿਹੜੀ ਮਾਰਕੰਡੇ ਪੁਰਾਣ ਦੇ ਵਿੱਚ ਉਹ ਸਰਸੋ ਸਲੋਕਾਂ ਦਾ ਇਹ ਜਿਹੜਾ ਕੋਈ ਹੈ ਉਹਦਾ ਲੱਥਾ ਇਹ ਕੀਤਾ ਸਾਨੇ ਜਾ ਸਮ ਅਵਰ ਨਕੋ ਇਹਦੇ
ਸਮਾਨ ਕੋਈ ਹੋਰ ਹੈ ਨਹੀਂ ਹੈ ਭਾਵ ਕਿਹੜੇ ਵਿਸ਼ੇ ਵੀਰ ਰਸ ਦਾ ਕਥਨ ਹੈ ਜੰਗਾ ਜੁਦਾ ਦੇ ਪ੍ਰਸੰਗ ਹੈ ਜੇ ਨਿਮਿਤ ਕਾਵਨੇ ਕਹੇ ਕਹਿੰਦੇ ਜਿਸ ਨਿਮਿਤ ਨੂੰ ਲੈ ਕੇ ਕਵੀ ਨੇ ਕਿਹਾ ਸਸਈਆ ਰਾਮ ਲੱਥਾ ਕੀਤਾ ਹੈ ਸੋ ਦੇਹ ਚੰਡਕਾ ਸੋ ਓਹੀ ਚੰਡੀ ਦੇਵੇ ਸਭ ਨੂੰ ਜਿਹੜੇ ਵੀਰ ਰਸ ਮੰਗਦੇ ਹੈ ਦਿੰਤਾਂ ਦਾ ਜਾਲਮਾਂ ਦਾ ਨਾਸ ਕਰਨਾ ਮੰਗਦੇ ਓਹੀ ਇਹਨਾਂ ਨੂੰ ਦੇਵੇ ਇਹ ਸਾਡੇ ਮਨ ਦੀ ਅੰਦਰਲੀ ਛਾਤੀ ਬਰ ਖਿਆਲ ਹੈ ਇੱਥੇ ਜਿਹੜਾ ਪਹਿਲਾ ਚੰਡੀ ਚਰਿੱਤਰ ਹੈ ਉਹਦੀ ਸਮਾਪਤੀ ਹੋ ਗਈ ਹੈ ਅੱਗੇ ਜਿਵੇਂ ਦੇਵੀ ਭਾਗਵਤ ਪੁਰਾਣ ਦਾ ਥੋੜੇ ਜਿਹੇ ਫਰਕ ਨਾਲ ਕੁਝ ਪ੍ਰਸੰਗ ਹੈ ਉਹਦਾ ਅਲੱਥਾ ਵੀ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਆਪਣੀ ਬਾਣੀ ਦੁਆਰਾ ਸੋਹਣੇ ਛੰਦਾਂ ਬੰਦਾਂ ਵਿੱਚ ਕੀਤਾ ਸੀ ਉਹ ਕੱਲ ਦੇ ਦੀਵਾਨ ਵਿੱਚ ਆਪਾਂ ਰਲ ਮਿਲ ਕੇ ਪ੍ਰਾਰੰਭ ਕਰਾਂਗੇ ਹੁਣ ਜਿਹੜਾ ਸਮਾਂ ਹੈ ਉਹ ਸੰਪੂਰਨ ਹੋ ਗਿਆ ਹੈ ਸੋ ਕੱਲ ਦੇ ਦੀਵਾਨ ਵਿੱਚ ਹਾਜ਼ਰੀਆਂ ਭਰਦੇ ਹੋਏ ਆਪਾਂ ਦੁਬਾਰਾ ਲਾਹੇ ਹਾਸਲ ਕਰਾਂਗੇ ਜੀ ਗ੍ਰੰਥ ਸਤ ਸਹਿਆ ਕੋ ਕਰਿਓ ਜਾ ਸਮ ਅਵਰ ਨ ਕੋਇ ਜਿਹਿ ਨਿਮਿਤ ਕਾਵਨੇ ਕਹਿਓ ਸੋ ਦੇਹ ਚੰਡਕਾ ਸੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹੇ ਆਚਿਤ ਹੇ ਪਾਰ ਬ੍ਰਹਮ ਅਵਨਾਸੀ ਅਗਨਾਸ ਹੇ ਪੂਰਨ ਹੇ ਸਰਵਮੈ ਦੁਖ ਪੰਜਨ ਗੁਣ ਸਾਰ ਹੇ ਸੰਗੀ ਹੇ ਨਿਰੰਕਾਰ ਹੇ ਨਿਰਗੁਣ ਸਭ ਟੇਕ ਹੇ ਗੋਬਿੰਦ ਹੇ ਗੁਣ ਨਿਧਾਨ ਜਾਂ ਕੇ ਸਦਾ ਵਿਵੇਕ ਹੇ ਅਪਰੰਪਰ ਹਰ ਹਰੇ ਹੈਪੀ ਹੋਵਨ ਹਾਰ ਹੇ ਸੰਤਾਂ ਕੈ ਸਦਾ ਸੰਗ ਨਿਜਾਰਾਇਆ ਧਾਰ ਹੇ ਠਾਕੁਰ ਹਾਂ ਦਾਸ ਰੋ ਮੈਂ ਨਿਰਗੁਣ ਗੁਣ ਨਹੀਂ ਕੋਇ ਨਾਨਕ ਦੀ ਜੈ ਨਾਮ ਦਾਨ ਰਾਖੋ ਹੀ ਪਰੋ ਆਏ ਪ੍ਰਭ ਸ਼ਰਣਾਗਤੀ ਕਿਰਪਾ ਨਿਜ ਦਿਆਲ ਏਕ ਅੱਖਰ ਹਰ ਮਨ ਵਸਤ ਨਾਨਕ ਹੋ ਚਿਹਾਲ ਵਾਹਿਗੁਰੂ ਨਾਮ ਜਹਾਜ਼ ਹੈ ਚੜੇ ਸੋ ਚਰੇ ਪਾਰ ਜੋ ਸਰਦਾ ਕਰ ਸੇਵੰਦੇ ਗੁਰੂ ਪਾਰੇ ਉਤਾਰਨ ਹਾਰ ਜੋ ਸਰਦਾ ਕਰ